किसान भरा अज खड़े आप के एस ए ग्रुप तलवंडी साबो की डीलरशिप से बाइया तो पुछते हैं कटर किन्ने फुट आई है ਇਹਦਾ ਕਟਰ ਹੈਗਾ ਬਾਈ 7.5 ਫੁੱਟ ਆ ਠੀਕ ਆ ਜੀ ਐਤ ਕੇ ਨਵਾਂ ਮਾਡਲ ਬਣਾਇਆ ਹੈਗਾ ਕੰਪਨੀ ਨੇ ਠੀਕ ਹੈ 7.5 ਫੁੱਟ ਦਾ ਕਟਰ ਇਹਦੇ ਚ ਠੀਕ ਹੈ 5 ਇੰਚ 15 ਫਿੰਗਰ ਵਾਲਾ ਪਹਿਲਾਂ ਆਪਣਾ 14 ਵਾਲਾ ਆਉਂਦਾ ਸੀ ਠੀਕ ਹੈ ਐਤ ਕੇ 15 ਫਿੰਗਰ ਵਾਲਾ 15 ਫਿੰਗਰ ਵਾਲਾ ਆਉਂਦਾ ਡਿਮਾਂਡ ਦੇ ਹੈਗੇ ਵੀਰੇ ਠੀਕ ਹੈ ਆਪਾਂ 14 ਫਿੰਗਰ ਵਾਲਾ ਤਾਂ ਵੈਸੇ ਚੱਲਦੀ ਚੱਲਦਾਗਾ ਠੀਕ ਹੈ ਜੇ ਆਪਾਂ ਇਹਦੀ ਗੇਅਰ ਦੀ ਗੱਲ ਕਰੀਏ ਗੇਅਰ ਕਿਹੜੀ ਕੰਪਨੀ ਦਾ ਹੈ ਗੇਅਰ ਬਾਈ ਕੰਪਨੀ ਹੈ ਆਪਦੀ ਲਾਉਂਦੀ ਹੈਗੀ ਆਪਦੀ ਲਾਉਂਦੀ ਹੈ ਹਾਂਜੀ ਬਾਈ ਹਾਂਜੀ ਹਾਂਜੀ ਜੇ ਗੇਅਰ ਵਿੱਚ ਮੰਨੋ ਕੋਈ ਦਿੱਕਤ ਆਉਂਦੀ ਆ ਪਰ ਰਿਪੇਅਰ ਕਰਾਂਗੇ ਕਿ ਇਹਦਾ ਬਦਲ ਕੇ ਬਈ ਇੱਕ ਸੀਜ਼ਨ ਦਾ ਦੇਖੋ ਆਪਣੀ ਆਪਦੀ ਗਾਰੰਟੀ ਹੁੰਦੀ ਹੈਗੀ ਜੀ ਠੀਕ ਹੈ ਜੀ ਕੰਪਨੀ ਦੀ ਠੀਕ ਹੈ ਤੇ ਸਰਵਿਸ ਤੇ ਬੰਦਾ ਜਾਣਦਾਗਾ ਜੇ ਕੋਈ ਗੇਅਰ ਦੇ ਵਿੱਚ ਦਿੱਕਤ ਆ ਗਈ ਤਾਂ ਗੇਅਰ ਚੇਂਜ ਹੀ ਕਰ ਦਿੰਨੇਗੇ ਅਸੀਂ ਠੀਕ ਹੈ ਠੀਕ ਹੈ ਤੇ ਜੇ ਆਪਾਂ ਇਹਦੀ ਬੈਰਿੰਗਾਂ ਦੀ ਗੱਲ ਕਰੀਏ ਬੈਰਿੰਗ ਕਿਹੜੀ ਕੰਪਨੀ ਦੀ ਬੈਰਿੰਗ ਬਈ ਆਪਣੇ ਟੀਆਰ ਦੇ ਹੁੰਦੇ ਹੈਗੇ ਠੀਕ ਹੈ ਜੀ ਹਾਂ ਬਹੁਤ ਤੇ ਜੇ ਆਪਾਂ ਇਹਦੀ ਕਲਰ ਦੀ ਗੱਲ ਕਰੀਏ ਜੀ ਕਲਰ ਵੀਰੇ ਆਪਣਾ ਇਹ ਪਾਊਡਰ ਪੇਂਟ ਹੈਗਾ ਪਾਊਡਰ ਪੇਂਟ ਪੱਟੀ ਪੇਂਟ ਜੀ ਹਾਂਜੀ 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 ਠੀਕ ਹੈ ਜੀ ਤੇ ਜੇ ਆਪਾਂ ਇਹਦੀ ਪੱਖਿਆਂ ਦੀ ਗੱਲ ਕਰੀਏ ਜੀ ਪੱਖੇ ਬਈ ਪਹਿਲਾਂ ਕੰਪਨੀ ਮੰਨ ਕੇ ਚੱਲੋ 8 ਪੱਖੇ ਦਿੰਦੀ ਸੀਗੀ ਠੀਕ ਹੈ ਜੀ ਹੁਣ ਇਹਨਾਂ ਨੇ 2 ਪੱਖੇ ਵਧਾ ਤੇ 10 ਪੱਖਿਆਂ ਵਾਲੀ ਕਰਤੀ ਠੀਕ ਹੈ 10 ਪੱਖਿਆਂ ਵਾਲੀ ਕਰਤੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਮੰਨੋ ਜੀ ਕੋਈ ਮਸ਼ੀਨ ਦੇ ਵਿੱਚ ਰੋੜਾ ਰੋੜਾ ਆਉਂਦਾ ਕੋਈ ਇਹਦੇ ਵਿੱਚ ਐਤਕੀ ਸੈਂਸਰ ਐਤਕੀ ਨਵਾਂ ਕੁਝ ਹਾਂ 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 ਬਈ ਆਹ ਚੀਜ਼ ਲੱਗੀ ਹੋਈ ਹੈਗੀ ਆ ਦੇਖੋ ਸੈਂਸਰ ਸਿਸਟਮ ਹੈਗਾ ਠੀਕ ਹੈ ਜੀ ਨਾਲ ਦੀ ਨਾਲ ਤਾਂ ਹਾਰਨ ਵੱਜੂਗਾ ਨਾਲ ਦੀ ਨਾਲ ਇਹ ਥੱਲੇ ਡਿੱਗ ਪੂਗਾ ਠੀਕ ਹੈ ਜੀ ਹਾਂ ਵੀ ਜਿਵੇਂ ਦਲਾ ਚੜ ਗਿਆ ਮਸ਼ੀਨ ਦੇ ਤੇ ਅੱਗੇ ਅੱਗੇ ਨਹੀਂ ਜਾਣ ਦਿੰਦਾ ਠੀਕ ਹੈ ਜੀ ਹਾਂ ਤੇ ਜੇ ਆਪਾਂ ਇਹਦੀ ਬਲੇਟਾਂ ਦੀ ਗੱਲ ਕਰੀਏ ਜੀ ਬਲੇਟ ਆ ਬਲੇਟ ਬਾਈ ਕੰਪਨੀ ਸ਼ਾਰਪ ਦੇ ਬਲੇਟ ਪਾਉਂਦੀ ਹੈਗੀ ਠੀਕ ਹੈ ਜੀ ਹਾਂ ਇਹ 18 ਫੱਟੀਆਂ ਆਈਆਂ ਠੀਕ ਆ ਹਾਂ ਤੇ ਬਲੇਟਾਂ ਦੀ ਗਿਣਤੀ ਦੀ ਗੱਲ ਕਿੰਨੇ ਹੋਣਗੇ ਬਲੇਟ ਜੀ ਇਹਦੇ ਵਿੱਚ ਵੀ ਡਰਮ ਦੇ ਵਿੱਚ ਮੰਨ ਕੇ ਚਲੋ 300 ਬਲੇਟ ਪੈ ਜਾਂਦਾ 350 ਬਲੇਟ ਠੀਕ ਆ ਜੀ ਹਾਂਜੀ ਤੇ ਜੇ ਆਪਾਂ ਇਹਦੀ ਵਜ਼ਨ ਦੀ ਗੱਲ ਕਰੀਏ ਵਜ਼ਨ ਕਿੰਨਾ ਜੀ ਇਹਦਾ ਬਲੇਟ ਬਾਈ ਇਹਦਾ 20 ਕੁਇੰਟਲ 20 ਕਿਲੋ ਵੇਟ ਹੈਗਾ ਠੀਕ ਆ ਜਿਹੜਾ ਨਵੇਂ ਮਾਡਲ ਤੇ ਆਉਂਦਾਗਾ ਠੀਕ ਆ ਜੀ ਹਾਂਜੀ ਤੇ ਇਹਦਾ ਰੇਟ ਕੀ ਹੈ ਰੇਟ ਬਾਈ ਜੀ ਇਹਦਾ ਆਪਾਂ 3.5 ਕਰ ਦਾਂਗੇ ਮੌਕੇ ਤੇ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਵੀ ਆਉਂਦਾਗਾ ਠੀਕ ਆ 5000 ਰੁਪਏ ਆਪਾਂ ਲੈਸ ਕਰ ਦਾਂਗੇ ਮੌਕੇ ਤੇ ਹੋਰ ਜੇ ਮੰਨੋ ਕੋਈ ਇਹਦੀ ਬੁਕਿੰਗ ਹੁੰਦੀ ਹੈ ਕਿ ਤੁਰਤ ਵੀ ਪੈਸੇ ਭਰ ਕੇ ਦੇ ਮਿਲ ਜਾਂਦੇ ਬਾਈ ਜੀ ਇਹਦੀ ਬੁਕਿੰਗ ਹੀ ਹੁੰਦੀ ਹੈਗੀ ਵੈਸੇ ਠੀਕ ਆ ਜੀ ਹਾਂ ਜੇ ਕੋਈ ਮੰਨ ਕੇ ਚਲੋ ਬਾਹਲਾ ਕਾਲਾ ਹੁੰਦਾਗਾ ਠੀਕ ਆ ਤਾਂ ਫਿਰ ਉਹ ਜਿਹਾ ਕਰ ਲਾਂਨੇਗੇ ਠੀਕ ਆ ਜੀ ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ ਹਾਂਜੀ ਫੋਨ ਨੰਬਰ ਬਾਈ ਆਪਾਂ 99883 ਠੀਕ ਹੈ ਜੀ 37908 ਬਾਈ ਤੇ ਆਪਾਂ ਟਾਇਰਾਂ ਦੀ ਗੱਲ ਕਰਕੇ ਟਾਇਰ ਕਿਹੜੇ ਟਾਇਰ ਬਾਈ ਇੱਕ ਕੰਪਨੀ BKT ਦੇ ਟਾਇਰ ਪਾਉਂਦੀ ਹੈ ਬਹੁਤ ਵਧੀਆ ਟਾਇਰ ਆਗੇ ਟਾਇਰ ਆਪਾਂ ਨੂੰ ਵੱਡੇ ਮਿਲਣਗੇ ਜੀ ਹਾਂ ਵੱਡੇ ਟਾਇਰ ਬਾਈ 6911 ਦੇ 6911 ਹਾਂ ਉਹ ਵਾਲੇ ਦੀ ਚੁਆਇਸ ਹੈਗੀ ਜੇ ਕੋਈ ਸਿੰਪਲ ਟਾਇਰਾਂ ਚ ਲੈਣਾ ਚਾਹੋ ਸਿੰਪਲ ਟਾਇਰਾਂ ਚ ਵੀ ਮਿਲ ਜੂਗੀ ਠੀਕ ਹੈ ਜੀ ਹਾਂਜੀ ਬਾਈ ਫਿੰਗਰਾਂ ਕਿਹੜੀ ਕੰਪਨੀ ਦੇ ਪਾਉਣੇ ਜੀ ਆਪਾਂ ਫਿੰਗਰਾਂ ਬਾਈ ਇਹ ਕੰਪਨੀ KS ਦੀਆਂ ME ਦੀਆਂ ਪਾਉਂਦੀ ਹੈਗੀ ਠੀਕ ਹੈ ਜੀ ਇਹ ਸਾਰਿਆਂ ਨੂੰ ਮੰਨ ਕੇ ਚਲੋ ਜ਼ਿਆਦਾ ਮਹਿੰਗੀ ਫਿੰਗਰ ਹੈ ਠੀਕ ਹੈ ਜੀ ਤੇ ਜੇ ਆਪਾਂ ਇਹਦੇ ਨਾਲ ਕੀ ਕੁਝ ਦਿੰਨੇ ਆ ਜੀ ਮਸ਼ੀਨ ਨਾਲ ਬਾਈ ਇਹਦੇ ਟੂਲ ਕਿੱਟ ਹੁੰਦੀ ਉਹਦੇ ਵਿੱਚ ਚਾਬੀਆਂ ਪਾਨੇ ਗਲੀਸ ਗਨ ਵਗੈਰਾ ਠੀਕ ਸਾਰਾ ਟੂਲ ਕਿੱਟ ਹੀ ਹੁੰਦਾ ਬਾਈ ਠੀਕ ਵੀ ਮੰਨ ਕੇ ਚਲੋ ਕੱਲ ਨੂੰ ਜੇ ਕੋਈ ਦਿੱਕਤ ਪੈਂਦੀ ਹੈਗੀ ਐ ਨਹੀਂ ਹੈਗਾ ਵੀ ਜ਼ਿਮੀਂਦਾਰ ਦੂਜੇ ਦੇ ਮਾਨ ਚ ਭੱਜਿਆ ਫਿਰੂਗਾ ਵੀ ਆਹ ਦੇਈ ਚਾਬੀ ਫਲਾਣੇ ਆ ਦੇਈ ਚਾਬੀ ਠੀਕ ਹੈ ਜੀ ਉਹ ਨਹੀਂ ਹੈਗਾ ਸਿਸਟਮ ਸਾਰਾ A to Z ਸਮਾਨ ਨਾਲ ਹੁੰਦਾ ਟੂਲ ਕਿੱਟ ਇਹਨੂੰ ਕਿੰਨੇ ਹਾਰਸਪਾਵਰ ਟਰੈਕਟਰ ਖਿੱਚਦਾ ਇਹਨੂੰ ਵੀ 50 HP ਵਧੀਆ ਖਿੱਚੀ ਫਿਰਦਾ ਠੀਕ ਹੈ ਜੀ ਹਾਂ 50 HP ਤੋਂ 55 60 ਵਧੀਆ ਹਾਂ ਜੇ ਆਪਾਂ ਟਰੈਲੀ ਦੀ ਗੱਲ ਕਰੀਏ ਟਰੈਲੀ ਕਿੰਨੇ ਮਿੰਟਾਂ 'ਚ ਭਰ ਦਿੰਦੀ ਹੈ ਜੀ ਟਰੈਲੀ ਬਈ ਇਹ ਬਾਕੀ ਤਾਂ ਦੇਖੋ ਲਾਂਗੇ ਦੇ ਸਿਰ ਤੇ ਹੁੰਦਾ ਹਨਾ ਜੀ ਠੀਕ ਹੈ ਉਹ ਇਹ 16 17 ਮਿੰਟਾਂ 'ਚ ਟਰਾਲੀ ਭਰੀ ਜਾਂਦੀ ਹੈ ਠੀਕ ਹੈ ਜੀ ਹਾਂਜੀ ਤੇ ਮਸ਼ੀਨ ਪੂਰੀ ਰੈਲੀ ਹੈ ਨਾ ਜੀ ਬਾਈ ਪੂਰੀ ਵਧੀਆ ਆ ਗਈ ਮਸ਼ੀਨ ਆਪਣੀ ਨੰਬਰ 1 ਤੇ ਆ ਗਈ ਠੀਕ ਹੈ ਹਾਂਜੀ ਹਾਂਜੀ ਤੇ ਇੱਕ ਵਾਰੀ ਆਪਾਂ ਨੂੰ ਲੋਕੇਸ਼ਨ ਦੱਸ ਦਿਓ ਜੀ ਤਲਵੰਡੀ ਸਾਬੋ ਕਿੱਥੇ ਜੀ ਆ ਲੋਕੇਸ਼ਨ ਬਾਈ ਆਪਣਾ ਥਾਣਾ ਚੌਂਕ ਟਰੈਕਟਰ ਮੰਡੀ ਦੇ ਸਾਹਮਣੇ ਆਪਣੀ ਦੁਕਾਨ ਆ ਗਈ ਯਾਦਵ ਦੇ ਟ੍ਰੇਨਿੰਗ ਕੰਪਨੀ ਠੀਕ ਹੈ KS ਗਰੁੱਪ ਠੀਕ ਹੈ ਹਾਂਜੀ ਬਾਈ ਧੰਨਵਾਦ।